ਠੀਕ ਹੈ ਸਰ, ਬਾਕੀ ਡਿਊਟੀ ਹੈ ਉਹ ਤਾਂ ਹਰ ਹਾਲ 'ਚ ਕਰਨੀ ਹੁੰਦੀ ਹੈ, ਇੱਕ ਮੁਲਾਜ਼ਮ ਲਈ ਤਾਂ ਜ਼ਰੂਰੀ ਹੁੰਦਾ ਹੈ ਨਾ, ਉਹ ਹਰ ਕੰਡੀਸ਼ਨ 'ਚ ਹੀ ਕੰਮ ਕਰਨਾ ਹੁੰਦਾ। ਠੀਕ ਹੈ, ਬਾਕੀ ਅਰੇਂਜਮੈਂਟ ਅੱਛੇ ਹੈ ਸਰ, ਕੋਈ ਪ੍ਰੋਬਲਮ ਨਹੀਂ ਆ ਰਹੀ। ਠੀਕ ਹੈ, ਬਰਨਾਲਾ ਦੇ SDM ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੀ ਤਿਆਰੀਆਂ ਅਤੇ ਕਿੰਨੇ ਬੂਥ ਬਣਾਏ ਗਏ ਨੇ, ਕਿਸ ਤਰ੍ਹਾਂ ਦੀ ਸਮੱਗਰੀ ਦਿੱਤੀ ਜਾ ਰਹੀ ਹੈ ਜੀ? ਭਾਰਤ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਣਯੋਗ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਕਰ ਅਫਸਰ ਬਰਨਾਲਾ ਜੀ ਦੇ ਨਿਸ਼ਾ ਨਿਰਦੇਸ਼ਾਂ ਅਧੀਨ ਅੱਜ ਅਸੀਂ ਸੰਧੂ ਪੱਤੀ ਜੋ ਸਕੂਲ ਹੈਗਾ ਉਹਦੇ ਵਿੱਚ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਬੂਥਾਂ 'ਤੇ ਭੇਜ ਰਹੇ ਹੈਗੇ ਹਾਂ। ਸਾਡੇ ਕੋਲ 212 ਜਿਹੜੇ ਹੈਗੇ ਬੂਥ ਹੈਗੇ ਆ 103 ਬਰਨਾਲਾ ਕੰਸਟੀਚੂਸੀ ਦੇ ਵਿੱਚ, ਔਰ ਸਾਰੇ ਜਿਹੜੇ ਪ੍ਰਬੰਧ ਹੈਗੇ ਆ ਉਹ ਪਹਿਲਾਂ ਹੀ ਅਸੀਂ 1.5-2 ਮਹੀਨਾ ਕੀਤੇ ਹੈਗੇ ਆ ਸਾਰੇ, ਔਰ ਹਰੇਕ ਬੂਥ ਦੇ ਵਿੱਚ ਇੱਕ PRO, APRO ਔਰ 2 PO ਔਰ ਉਹਨਾਂ ਨੂੰ ਜੋ ਲੋੜੀਂਦਾ ਸਮਾਨ ਹੈਗਾ ਕਿੱਟ ਵਗੈਰਾ ਔਰ EVM ਮਸ਼ੀਨ ਵਗੈਰਾ ਜੋ ਉੱਥੇ ਕੱਲ੍ਹ ਪੋਲਿੰਗ ਹੋਣੀ ਹੈ ਸਵੇਰੇ 7 ਵਜੇ ਤੋਂ ਲੈ ਕੇ 6 ਵਜੇ ਤੱਕ, ਸੋ ਸਾਰਾ ਸਮਾਨ ਅਸੀਂ ਉਹਨਾਂ ਨੂੰ ਲੋੜੀਂਦਾ ਜਿਹੜਾ ਹੈਗਾ ਮੁਹੱਈਆ ਕਰਵਾ ਦਿੱਤਾ ਹੈਗਾ। ਔਰ ਇਸ ਤੋਂ ਇਲਾਵਾ ਜੇ ਫਿਰ ਵੀ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਅੱਜ ਸਾਡੇ ਸੁਪਰਵਾਈਜ਼ਰ ਸ਼ਾਮ ਨੂੰ ਜਾਣਗੇ, ਇਨ ਕੇਸ ਮੰਨ ਲਓ ਕੋਈ ਚੀਜ਼ ਕਮੀ ਪੇਸ਼ੀ ਪਾਈ ਜਾਂਦੀ ਤਾਂ ਉਹ ਫੌਰਨ ਤੌਰ 'ਤੇ ਉੱਥੇ ਅੱਜ ਹੀ ਪੂਰੀ ਕਰਨਗੇ। ਸਰ, ਜਿਸ ਤਰ੍ਹਾਂ ਗਰਮੀ ਪੈ ਰਹੀ ਹੈ, ਗਰਮੀ ਦੇ ਵੀ ਕੋਈ ਬੰਦੋਬਸਤ ਕੀਤੇ ਗਏ ਨੇ ਜਿਹੜੇ ਸਟਾਫ ਨੇ ਜਿਹਦੇ ਰਾਤੀ ਰੁਕਣਾ ਜਾਂ ਉਹਨੂੰ ਰਖਾਇਆ ਬੰਦੋਬਸਤ? ਜੋ ਸਾਡਾ ਅੱਜ ਇਹ ਡਿਸਪੈਚ ਸੈਂਟਰ ਬਣਾਇਆ ਗਿਆ ਹੈ ਜਿੱਥੇ ਮੈਂ ਆਲਰੇਡੀ ਖੜਾ ਹੈਗਾ, ਇੱਥੇ ਤੁਸੀਂ ਦੇਖਿਆ ਹੀ ਹੋਣਾ ਸਾਰੇ ਪ੍ਰਬੰਧ ਮੁਕੰਮਲ ਹੈਗੇ ਆ ਸਾਡੇ ਸਾਰੀਆਂ ਪਾਰਟੀਆਂ ਲਈ, ਔਰ ਇਹ 850 ਦੇ ਕਰੀਬ ਜਿਹੜਾ ਹੈਗਾ ਉਹ ਪੋਲਿੰਗ ਸਟਾਫ ਜਿਹੜਾ ਹੈਗਾ ਬੂਥਾਂ 'ਤੇ ਜਾ ਰਿਹਾ ਹੈਗਾ, ਉਹਨਾਂ ਲਈ ਸਾਰਾ ਗਰਮੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆ ਉਹਨਾਂ ਦੇ ਖਾਣ ਪੀਣ ਜੋ ਵੀ ਹੈ ਸਾਰਾ ਅਸੀਂ ਪੂਰੇ ਮੁਕੰਮਲ ਜਿਹੜੇ ਹੈਗੇ ਆ ਇੰਤਜ਼ਾਮ ਜਿਹੜੇ ਹੈਗੇ ਆ ਉਹ ਕੀਤੇ ਹੋਏ ਹਨ, ਅਤੇ ਗਾਂ ਬੂਥਾਂ 'ਤੇ ਵੀ ਅਸੀਂ ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਹੋਏ ਹੈਗੇ ਆ ਤਾਂ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਕਿਉਂਕਿ ਜਿਹੜੀ ਹੀਟ ਵੇਵਸ ਹੈਗੀਆਂ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਹੋਏ, ਟੈਂਪਰੇਚਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੇ ਅਸੀਂ ਲੋੜੀ ਦੇ ਇੰਤਜ਼ਾਮ ਬੂਥਾਂ 'ਤੇ ਆਲਰੇਡੀ ਕੀਤੇ ਹੋਏ ਹੈਗੇ ਆ। ਕੂਲਰ ਵਗੈਰਾ ਉੱਥੇ ਉਹਨਾਂ ਦੇ ਰਹਿਣ ਸਹਿਣ ਦਾ ਔਰ ਉਹਨਾਂ ਦੇ ਖਾਣ ਪੀਣ ਦਾ ਸਾਰੇ ਉਹਨਾਂ ਦੇ ਇੰਤਜ਼ਾਮ ਜਿਹੜੇ ਹੈਗੇ ਆ ਉਹ ਆਲਰੇਡੀ ਕੀਤੇ ਜਾ ਚੁੱਕੇ ਆ। ਮੈਡੀਕਲ ਦੀ ਵੀ ਸੁਵਿਧਾ ਰੱਖੀ ਗਈ ਹੈ ਖਾਸ? ਮੈਡੀਕਲ ਟੀਮ ਦੇ ਵਿੱਚ ਜਿਹੜੇ ਆਸ਼ਾ ਵਰਕਰ ਹੈ ਔਰ ANM ਹੈਗੇ ਆ ਔਰ ਪ੍ਰਾਇਮਰੀ ਹੈਲਥ ਸੈਂਟਰ ਹੈਗੇ ਆ ਉਹ ਸਾਰੇ ਲਿੰਕ ਕੀਤੇ ਗਏ ਹੈਗੇ ਆ ਬੂਥਾਂ ਦੇ ਨਾਲ, ਔਰ ਹਰੇਕ ਬੂਥ 'ਤੇ ਆਸ਼ਾ ਵਰਕਰ ਔਰ ANM ਜਿਹੜੇ ਹੈਗੇ ਉੱਥੇ ਰਹਿਣਗੇ, ਉਹਨਾਂ ਕੋਲ OR ਜਿਹੜਾ ਪਾਣੀ ਹੈਗਾ ਹੋਰ ਜਿਹੜੀਆਂ ਲੋੜੀਂਦੀਆਂ ਮੈਡੀਸਨਸ ਹੈਗੀਆਂ ਉਹ ਸਾਰੀਆਂ ਬੂਥ 'ਤੇ ਅਵੇਲੇਬਲ ਰਹਿਣਗੀਆਂ ਤਾਂ ਕਿ ਕੋਈ ਕਿਸੇ ਨੂੰ ਸਮੱਸਿਆ ਆਉਂਦੀ ਹੈ ਤਾਂ ਉਹ ਉਸ ਮੈਡੀਕਲ ਦਾ ਪ੍ਰਯੋਗ ਕੀਤਾ ਜਾ ਸਕੇ। ਸਾਡੇ ਨਾਲ ਸਟਾਫ ਵੀ ਨੇ ਇੱਥੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਤੁਹਾਡਾ ਜੀ? ਜਸਪਾਲ ਕੌਰ। ਜਿਸ ਤਰ੍ਹਾਂ ਅੱਜ ਗਰਮੀ ਦਾ ਸਮਾਂ ਵੀ ਹੈ ਅਤੇ ਵੋਟ 1 ਜੂਨ ਵੀ ਆ ਗਈ, ਉਹਦੀ ਤਿਆਰੀ ਲੈ ਕੇ ਆ ਜੀ ਵੀ ਮਸ਼ੀਨਾਂ ਸਮੱਗਰੀ ਦਿੱਤੀ ਜਾ ਰਹੀ ਹੈ, ਕਿਸ ਤਰ੍ਹਾਂ ਬੰਦੋਬਸਤ ਕੀਤੇ ਗਏ ਨੇ ਇੱਥੇ ਜੀ? ਬੰਦੋਬਸਤ ਕਾਫੀ ਅੱਛੇ ਕੀਤੇ ਗਏ ਹੈ, ਰੂਮਸ ਦੇ ਵਿੱਚ ਸਮਾਨ ਡਿਸਟ੍ਰੀਬਿਊਟ ਕੀਤਾ ਗਿਆ ਔਰ ਮਸ਼ੀਨ ਸਾਨੂੰ ਨੀਚੇ ਦਿੱਤੀਆਂ ਗਈਆਂ, ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਹੈ, ਪਰ ਗਰਮੀ ਦਾ ਮੌਸਮ ਆ ਉਸ ਕਰਕੇ ਥੋੜ੍ਹੀ ਤਕਲੀਫ ਜ਼ਰੂਰ ਮਹਿਸੂਸ ਹੋ ਰਹੀ ਹੈਗੀ, ਬਾਕੀ ਸਾਰਾ ਪ੍ਰਬੰਧ ਕਾਫੀ ਅੱਛਾ ਬਣਿਆ। ਲੱਗਦਾ ਕਿ ਅੱਗੇ ਜਿਵੇਂ ਹਰ ਵਾਰੀ ਚੋਣਾਂ ਹੁੰਦੀਆਂ ਕਿ ਬੰਦੋਬਸਤ ਹੁੰਦੇ ਨੇ, ਪਰ ਇਸ ਵਾਰ ਅੱਗੇ ਨਾਲ ਬਿਹਤਰ ਰੱਖੇ ਗਏ ਨੇ? ਹਾਂਜੀ, ਪਹਿਲਾਂ ਨਾਲੋਂ ਕਾਫੀ ਅੱਛਾ ਹੈ, ਪਾਣੀ ਦਾ ਪ੍ਰਬੰਧ, ਖਾਣੇ ਦਾ ਪ੍ਰਬੰਧ ਹੈ ਜਿਹੜਾ ਉਹ ਕਾਫੀ ਅੱਛਾ ਹੈ, ਔਰ ਸਮਾਨ ਜੋ ਡਿਸਟ੍ਰੀਬਿਊਟ ਕੀਤਾ ਜਾ ਰਿਹਾ ਉਹ ਵੀ ਬਹੁਤ ਅੱਛੇ ਢੰਗ ਨਾਲ ਕੀਤਾ ਜਾ ਰਿਹਾ।